ਹੁਣ ਇਹ ਗਾਣਾ ਉਹਨਾਂ ਵਾਸਤੇ ਆ ਜਿਹੜੇ ਸੱਚੇ ਦਿਲੋਂ ਇਸ਼ਕ ਕਰਦੇ, ਜਿਹੜੇ ਤੀਜੇ ਦਿਨ ਸੱਜਣ ਬਦਲ ਲੈਣ ਉਹਨਾਂ ਵਾਸਤੇ ਸੀਗਾ। ਇਹਦੀਆਂ ਗੱਲਾਂ ਬੜੀਆਂ ਸੋਹਣੀਆਂ ਨੇ ਵੀ ਤੂੰ ਕੀ ਜਾਣੇ ਜਦ ਦੀਦ ਮਹਿਰਮਾ ਹੋ ਜਾਵੇ, ਸਾਨੂੰ ਅੱਲਾ ਦੀ ਸੌ ਈਦ ਮਹਿਰਮਾ ਹੋ ਜਾਵੇ। ਪਰ ਜਿਹੜੇ ਬੰਦੇ ਨੇ ਹਰ ਸ਼ਾਮ ਤੱਕ 10 ਪਿੰਡਾਂ 'ਚ ਗੇੜਾ ਮਾਰਨਾ ਆ ਮੋਟਰਸਾਈਕਲ ਚੱਕ ਕੇ ਤੇ 10 ਸੱਜਣਾ ਦੇ ਦਰਸ਼ਨ ਕਰਨੇ ਨੇ, ਇਹ ਉਹਨਾਂ ਵਾਸਤੇ। ਹੁਣ ਜੇ ਮੈਂ ਪੁੱਛ ਲਵਾਂ ਵੀ ਕਿਹੜੇ ਆੜੇ 10 ਪਿੰਡਾਂ 'ਚ ਗੇੜਾ ਮਾਰਦੇ ਆ, ਕਿਸੇ ਨੇ ਨਹੀਂ ਹੱਥ ਉੱਪਰ ਕਰਨਾ।